ਆਓ ਸਾਰੇ ਰਲਮਿਲ ਕੇ ਆਪਾਂ ਘਰਾਂ ਨੂੰ ਸਵਰਗ ਦਾ ਰੂਪ ਬਣਾਈਏ ਘਰਾਂ ਨੂੰ ਸਵਰਗ ਵਰਗਾ ਬਣਾ ਦਈਏ ਕਈ ਵਾਰ ਵੇਖੀਦਾ ਹੈ ਕਈ ਲੋਕ ਐਸੇ ਆ ਜਿਨ੍ਹਾਂ ਦਾ ਘਰ ਦਾ ਨੂੰ ਮਨ ਨਹੀਂ ਕਰਦਾ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਵੀ ਤੁਸੀਂ ਘਰ ਕਿਉਂ ਨਹੀਂ ਜਾਂਦੇ ਬਾਹਰ ਕਿਉਂ ਰਹਿੰਦੇ ਹੋ ਉਹ ਆਖਦੇ ਘਰ ਦਾ ਨੂੰ ਜੀ ਨਹੀਂ ਕਰਦਾ ਘਰ ਵਿੱਚ ਕੋਈ ਕਦਰ ਕਰਨ ਵਾਲਾ ਨਹੀਂ ਹੈ ਕੋਈ ਪੁੱਛਣ ਦੱਸਣ ਵਾਲਾ ਨਹੀਂ ਹੈ ਕੋਈ ਪਿਆਰ ਕਰਨ ਵਾਲਾ ਨਹੀਂ ਹੈ ਘਰ ਜਾ ਕੇ ਟੈਨਸ਼ਨਾਂ ਨੇ ਕਲੇਸ਼ ਹੈ ਔਰ ਸਭ ਤੋਂ ਵੱਡੀ ਗੱਲ ਹੈ ਉਹ ਆਖ ਦੇ ਘਰ ਜਾ ਕੇ ਟੈਨਸ਼ਨ ਪੈ ਜਾਂਦੀ ਹੈ ਘਰ ਵਿੱਚ ਜਾ ਕੇ ਬੰਦਾ ਡਿਪਰੈਸ਼ਨ ਵਿੱਚ ਚਲੇ ਜਾਂਦਾ ਅਸੀਂ ਘਰਾਂ ਦਾ ਮਾਹੌਲ ਕਿਦਾਂ ਦਾ ਬਣਾ ਦਿੱਤੇ ਕਿ ਬੰਦੇ ਦਾ ਆਪ ਦੇ ਘਰ ਵਿੱਚ ਰਹਿਣ ਨੂੰ ਹੀ ਮਨ ਨਹੀਂ ਕਰਦਾ ਆਓ ਆਪਾਂ ਸਾਰੇ ਰਲ ਮਿਲ ਕੇ ਯਤਨ ਕਰੀਏ ਕਿ ਘਰਾਂ ਨੂੰ ਉਹਦਾ ਦੇ ਘਰ ਬਣਾਈਏ ਜਿੱਥੇ ਹਰ ਇੱਕ ਦਾ ਮਨ ਕਰੇ ਵੀ ਅਸੀਂ ਇਸ ਘਰ ਵਿੱਚ ਜਾਣਾ ਹੈ ਆਪਾਂ ਸਾਰੇ ਕਮੇਡੀ ਵੇਖਦੇ ਆ ਕਮੇਡੀ ਦੇ ਵਿੱਚ ਉਥੇ ਇੱਕ ਦੂਜੇ ਨੂੰ ਬੇਇੱਜ਼ਤ ਕੀਤਾ ਜਾਂਦਾ ਹੈ ਪਰ ਉਥੇ ਉਸ ਬੇਇੱਜ਼ਤੀ ਨੂੰ ਕੋਈ ਮਹਿਸੂਸ ਨਹੀਂ ਕਰਦਾ ਸਗੋਂ ਉਹਨੂੰ ਹਾਸੇ ਵਿੱਚ ਬਦਲ ਦਿੰਦੇ ਐ ਉਹ ਉਸ ਚੀਜ਼ ਨੂੰ ਸਹਿਣ ਦੀ ਸ਼ਕਤੀ ਰੱਖਦੇ ਐ ਸਾਡੇ ਘਰਾਂ ਦਾ ਮਾਹੌਲ ਇਹ ਕਿ ਨਿੱਕੀ ਜੀ ਗੱਲ ਕਹੋ ਤੇ ਉਹਦਾ ਗੁੱਸਾ ਕਰਕੇ ਲੜਾਈ ਝਗੜਾ ਖੋ ਜਾਂਦਾ ਜੇ ਸਾਡੇ ਅੰਦਰ ਸਹਿਨ ਸ਼ਕਤੀ ਹੋਏਗੀ ਸਹਾਰਨ ਦੀ ਸ਼ਕਤੀ ਹੋਏਗੀ ਤੇ ਜਿੱਡੀ ਮਰਜ਼ੀ ਵੱਡੀ ਕੋਈ ਗੱਲ ਕਹਿ ਦੇ ਵੀ ਉਹ ਉਸ ਗੱਲ ਕਰਕੇ ਕੋਈ ਝਗੜਾ ਕੋਈ ਲੜਾਈ ਨਹੀਂ ਹੋਏਗੀ ਸਗੋਂ ਆਪਾਂ ਇਦਾਂ ਦਾ ਮਾਹੌਲ ਬਣਾਈਏ ਕਿ ਉਸ ਘਰ ਨੂੰ ਉਸ ਗੱਲ ਨੂੰ ਹਾਸੇ ਵਿੱਚ ਬਦਲੀਏ ਜਿੱਥੇ ਘਰਾਂ ਦੇ ਵਿੱਚ ਹਾਸਾ ਮਾਹੌਲ ਹੋਏਗਾ ਜਿੱਥੇ ਨਾਟਕੀ ਸੁਭਾਅ ਵਾਲੇ ਬੰਦੇ ਹੋਣਗੇ ਜਿਵੇਂ ਨਾਟਕਾਂ ਦੇ ਵਿੱਚ ਹੈ ਉਵੇਂ ਘਰ ਦੇ ਵਿੱਚ ਨਾਟਕੀ ਸੁਭਾਅ ਵਾਲੇ ਬੰਦੇ ਹੋਣਗੇ ਹਾਸਾ ਖੇਡਾ ਕਰਨ ਵਾਲੇ ਬੰਦੇ ਹੋਣਗੇ ਜਿੱਥੇ ਮਾੜੀ-ਮੋਟੀ ਲੜਾਈ ਹੋ ਜਾਂਦੀ ਏ ਉਸ ਲੜਾਈ ਨੂੰ ਉਸ ਝਗੜੇ ਨੂੰ ਨਿਬੇੜਨ ਵਾਲੇ ਹੱਲ ਕਰਨ ਵਾਲੇ ਬੰਦੇ ਹੋਣਗੇ ਦੋ ਜੀਆਂ ਦੇ ਵਿੱਚ ਦੋ ਪਰਿਵਾਰਾਂ ਦੇ ਵਿੱਚ ਪਈ ਖੋਈ ਦੂਰੀ ਨੂੰ ਆਪਸ ਵਿੱਚ ਮਿਲਾਉਣ ਵਾਲੇ ਬੰਦੇ ਹੋਣਗੇ ਉਹ ਘਰ ਸਵਰਗ ਬਣ ਜਾਣੇ ਆਪਾਂ ਏਦਾਂ ਦਾ ਘਰਾਂ ਦੇ ਵਿੱਚ ਮਾਹੌਲ ਸਿਰਜਣਾ ਸਾਰੇ ਹਣੇ ਰਲ ਮਿਲ ਕੇ ਕਿ ਸਾਡਾ ਘਰ ਏਦਾਂ ਦਾ ਬਣੇ ਕੋਈ ਬਾਹਰੋਂ ਵੀ ਬੰਦਾ ਆ ਜਾਏ ਤੇ ਉਹਦਾ ਵੀ ਜਾਨ ਨੂੰ ਜੀ ਨਾ ਕਰੇ ਘਰਾਂ ਦੇ ਵਿੱਚ ਹਾਸਾ ਖੇਡਾ ਹੋਏ ਇੱਕ ਦੂਜੇ ਦੇ ਅੰਦਰ ਸਹਿਨ ਸ਼ਕਤੀ ਹੋਏ ਇੱਕ ਦੂਜੇ ਨੂੰ ਸਮਝਣ ਦੀ ਤਾਕਤ ਹੋਏ ਇੱਕ ਦੂਜੇ ਦੇ ਨਾਲ ਹੈਲਪ ਕਰਨ ਵਾਲੇ ਇੱਕ ਦੂਜੇ ਨਾਲ ਕੰਮ ਕਰਾਉਣ ਵਾਲੇ ਬੰਦੇ ਖੂਨ ਤੇ ਸਤਿਗੁਰੂ ਜੀ ਆਖਦੇ ਨਾਨਕ ਬੱਧਾ ਘਰ ਤਹਾ ਜਿੱਥੇ ਮਰਤ ਨਾ ਜਨਮ ਜਰਾ ਇਹ ਘਰ ਫਿਰ ਐਸੇ ਬਣ ਜਾਣਗੇ ਜਿੱਥੇ ਮੌਤ ਦਾ ਸਵਾਲ ਹੀ ਪੈਦਾ ਨਹੀਂ ਹੋਏਗਾ ਜਿੱਥੇ ਨਿਰਾਸ਼ਾ ਹੋਏਗੀ ਨਹੀਂ ਜਿੱਥੇ ਇੱਕ ਦੂਜੇ ਦਾ ਦਿਲ ਤੋੜਿਆ ਨਹੀਂ ਜਾਏਗਾ ਜਿੱਥੇ ਇੱਕ ਦੂਜੇ ਨੂੰ ਨੀਵਾ ਨਹੀਂ ਵਿਖਾਇਆ ਜਾਏਗਾ ਸਗੋਂ ਇੱਕ ਦੂਜੇ ਨੂੰ ਸਮਝਿਆ ਜਾਏਗਾ ਪਿਆਰ ਕੀਤਾ ਜਾਏਗਾ ਹਾਸਾ ਖੇਡਾ ਕੀਤਾ ਜਾਏਗਾ